ਹੈਲੋ एवरीवन ਵੈਲਕਮ ਟੂ ਸ੍ਰੀ ਸ਼ੋਕਰਸ ਹੇਅਰ ਸਟੱਡੀ ਬਿਕਮਸ ਈਜ਼ੀਅਰ। ਤੇ ਇਹ ਵੀਡੀਓ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਐਕਸਪੈਕਟਡ ਕੱਟ ਆਫ 2364 ETT ਦੀ ਪੋਸਟਾਂ ਦੇ ਲਈ। ਬਹੁਤ ਸਾਰੇ ਕਮੈਂਟਸ ਆ ਰਹੇ ਸੀਗੇ ਕਿ ਤੁਹਾਨੂੰ ਦੱਸੋ ਕਿ ਸਾਡੀ ਕੱਟ ਆਫ ਕਿੰਨੀ ਜਾ ਸਕਦੀ ਹੈ, ਸਾਡੀ ਕੈਟੇਗਰੀ ਦੀ ਕੱਟ ਆਫ ਕਿੰਨੀ ਜਾਏਗੀ, ਤੁਹਾਨੂੰ ਚਾਂਸ ਹੈਗਾ ਪੋਸਟ ਮਿਲਣ ਦਾ ਜਾਂ ਨਹੀਂ ਮਿਲਣ ਦਾ। ਤਾਂ ਉਸ ਦੇ ਲਈ ਸਾਰੇ ਸੋਲਿਊਸ਼ਨਸ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਇਸ ਵੀਡੀਓ ਦੇ ਵਿੱਚ, ਜਿਹਦੇ ਵਿੱਚ ਮੈਂ ਤੁਹਾਨੂੰ ਐਕਸਪੈਕਟਡ ਕੱਟ ਆਫ ਬਾਰੇ ਦੱਸਾਂਗੀ ਹਰ ਇੱਕ ਕੈਟੇਗਰੀ ਦੀ। ਜਿਵੇਂ ਸਾਨੂੰ ਪਤਾ ਆਪਣਾ ਰਿਜ਼ਲਟ ਜਿਹੜਾ ਹੈਗਾ ਉਹ ਆ ਚੁੱਕਿਆ ਅਤੇ ਉਹਨਾਂ ਦੇ ਵਿੱਚ ਜਿਹੜੇ ਨੰਬਰਸ ਬੱਚਿਆਂ ਨੇ ਲਿੱਤੇ ਹਨ, ਅਤੇ ਉਸ ਬੇਸਿਸ 'ਤੇ ਜਿਹੜੀ ਕੱਟ ਆਫ ਐਕਸਪੈਕਟਡ ਕੱਟ ਆਫ ਲਿਸਟ ਜਿਹੜੀ ਹੈ ਮੈंने ਉਹ ਤਿਆਰ ਕੀਤੀ ਹੈਗੀ। ਇਸ ਤੋਂ ਬਾਅਦ ਮੈਂ ਤੁਹਾਨੂੰ ਦੱਸ ਦੇਵਾਂ ਕਿ ਜਿਹੜੀ ਮੈਰਿਟ ਲਿਸਟ ਆਪਣੀ ਬਣਨੀ ਹੈਗੀ, ਗ੍ਰੈਜੂਏਸ਼ਨ ਦੇ ਮਾਰਕਸ ਜਿਹੜੇ ਹੈਗੇ ਆ ਜਿਨ੍ਹਾਂ ਬੱਚਿਆਂ ਨੇ ਕੀਤੀ ਹੋਈ ਆ ਉਹਨਾਂ ਦੇ ਨੰਬਰ ਐਡ ਹੋਣਗੇ, ਜਿਹੜੇ ਵੋਲੰਟੀਅਰਸ ਹੈਗੇ ਆ ਉਹਨਾਂ ਦੇ ਐਕਸਪੀਰੀਅੰਸ ਦੇ ਜਿਹੜੇ ਨੰਬਰ ਹੈਗੇ ਆ ਉਹ ਐਡ ਹੋਣਗੇ। ਉਹ ਐਡ ਹੋਣ ਤੋਂ ਬਾਅਦ ਜਿਹੜੀ ਮੈਰਿਟ ਲਿਸਟ ਹੈਗੀ ਆ ਉਹ ਜਲਦੀ ਜਿਹੜੀ ਹੈ ਸਾਈਟ 'ਤੇ ਜਾਰੀ ਕੀਤੀ ਜਾਏਗੀ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਣੇ ਪਾਸ ਹੈਗਾ ਜਨਰਲ ਕੈਟੇਗਰੀ। ਜਿਵੇਂ ਕਿ ਆਪਾਂ ਨੂੰ ਪਤਾ ਜਨਰਲ ਕੈਟੇਗਰੀ ਜਿਹੜੀ ਟੋਟਲ ਪੋਸਟਾਂ ਹੈਗੀਆਂ ਨੇ ਉਹ ਹੈਗੀਆਂ ਨੇ 663। 2364 ਪੋਸਟਾਂ ਦੇ ਵਿੱਚੋਂ 663 ਪੋਸਟਾਂ ਜਿਹੜੀਆਂ ਨੇ ਉਹ ਜਨਰਲ ਕੈਟੇਗਰੀ ਦੀਆਂ ਨੇ। ਉਹਦੇ ਵਿੱਚ ਆਪਾਂ ਨੂੰ ਪਤਾ ਗਰਲਜ਼ ਲਈ 33% ਪੋਸਟਾਂ ਦੇ ਵਿੱਚ ਜਿਹੜਾ ਰਾਖਵਾਂ ਕੀਤਾ ਗਿਆ। ਤਾਂ ਗਰਲਜ਼ ਦੇ ਲਈ ਜਿਹੜਾ 33% ਹੈਗਾ, ਆਪਾਂ ਇਹਦੇ ਵਿੱਚੋਂ ਨਿਕਾਲ ਕੇ ਦੇਖੀਏ ਤਾਂ 218 ਜਿਹੜੀਆਂ ਪੋਸਟਾਂ ਨੇ ਉਹ ਗਰਲਜ਼ ਦੀ ਰਿਜ਼ਰਵੇਸ਼ਨ ਦੀ ਕੈਟੇਗਰੀ ਦੇ ਵਿੱਚ ਆ ਜਾਂਦੀਆਂ ਨੇ। ਅਤੇ ਬਾਕੀ ਜਿਹੜੀਆਂ ਰਹਿ ਜਾਂਦੀਆਂ ਜਿਸ 'ਚ ਬੋਇਜ਼ ਐਂਡ ਗਰਲਜ਼ ਦੋਨੋਂ ਆ ਸਕਦੇ ਨੇ, ਉਹ ਪੋਸਟਾਂ ਹੋ ਜਾਂਦੀਆਂ ਨੇ 414। ਅਤੇ ਇਹ ਹੈਗੀ ਹੈ ਜੀ ਕੈਟੇਗਰੀ ਜਨਰਲ ਕੈਟੇਗਰੀ ਦੀ ਜਿਹੜੀ ਪੋਸਟ ਹੈ। ਮੈਂ ਪਰਸੈਂਟੇਜ ਦੇ ਅਕੋਰਡਿੰਗ ਤੁਹਾਨੂੰ ਦੱਸਿਆ ਟੋਟਲ 663 ਨੇ। ਗਰਲਜ਼ ਦਾ ਜਿਹੜਾ 33% ਰਾਖਵਾਂ ਹੈਗਾ ਉਹਦੀਆਂ 218 ਬਣਦੀਆਂ ਨੇ, ਅਤੇ ਬੋਇਜ਼ ਔਰ ਗਰਲਜ਼ ਜਿਹਦੇ ਵਿੱਚ ਦੋਨੋਂ ਹੀ ਲੱਗ ਸਕਦੇ ਨੇ ਉਹ ਹੈਗੇ ਨੇ 414 ਪੋਸਟਾਂ। ਅਤੇ ਇਹਦੇ ਵਿੱਚ ਜਿਹੜੀ ਕੱਟ ਆਫ ਜਿਹੜੇ ਜਾ ਰਹੀ ਹੈ, ਜਿਹੜੀ ਐਕਸਪੈਕਟਡ ਹੈ, ਮਤਲਬ ਜਿਹੜੇ ਮਾਰਕਸ ਮੈंने ਦੇਖੇ ਉਸ ਅਕੋਰਡਿੰਗ ਤਾਂ 70 ਅਬਵ ਜਿਹੜੀ ਇਹਦੀ ਕੱਟ ਆਫ ਜਾਂਦੀ ਦਿਖਾਈ ਦਿੰਦੀ ਹੈ ਜਨਰਲ ਕੈਟੇਗਰੀ ਵਾਲਿਆਂ ਦੀ। ਤਾਂ ਮਤਲਬ ਜਿਨ੍ਹਾਂ ਦੇ 67 8 ਜਿਹੜੇ ਹੈਗੇ ਆ ਨੰਬਰ, ਉਹਨਾਂ ਦੇ ਅਗਰ ਗ੍ਰੈਜੂਏਸ਼ਨ ਕੀਤੀ ਹੋਈ ਹੈ ਔਰ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਉਹਨਾਂ ਦੇ ਜਿਹੜੇ ਨੰਬਰ ਹੈਗੇ ਉਹ ਐਡ ਹੋ ਜਾਂਦੇ ਆ, ਤਾਂ ਉਹ 70 ਤੋਂ ਅਬਵ ਚਲੇ ਜਾਂਦੇ ਉਹਨਾਂ ਦੇ ਨੰਬਰ, ਤਾਂ ਉਹਨਾਂ ਨੂੰ ਮਿਲਣ ਦੇ ਚਾਂਸਿਸ ਹੈਗੇ ਆ। ਅਦਰਵਾਈਜ਼ ਮੈਂ ਇਹੀ ਕਹਾਂਗੀ ਕਿ ਕੱਟ ਆਫ ਜਿਹੜੀ ਹੈਗੀ ਉਹ 70+ ਜਾਣ ਦੀ ਇੱਥੇ ਉਮੀਦ ਹੈਗੀ ਹੈ। ਉਸ ਤੋਂ ਬਾਅਦ ਆਪਣੇ ਪਾਸ ਜਿਹੜੀ ਹੁੰਦੀ ਹੈ ਦੂਸਰੀ ਕੈਟੇਗਰੀ SC M&B। ਦੇਖੋ SC 'ਚ M&B ਵਾਲੀ ਕੈਟੇਗਰੀ ਦੀ ਜਿਹੜੀ ਟੋਟਲ ਪੋਸਟਾਂ ਹੈਗੀਆਂ ਨੇ ਉਹ 170 ਜਿਹੜੇ ਹੈਗੇ ਅਤੇ ਪਲੱਸ 298 ਮਿਲਾ ਕੇ 498 ਜਿਹੜੀ ਇੱਥੇ ਟੋਟਲ ਪੋਸਟ ਉਹਨਾਂ ਦੀ ਬਣਦੀ ਹੈ। ਅਤੇ ਇਹਨਾਂ ਦੀ ਜਿਹੜੀ ਕੱਟ ਆਫ ਹੈਗੀ ਆ ਉਹ ਅਕੋਰਡਿੰਗ ਟੂ ਰਿਜ਼ਲਟ ਜਿਹੜੀ ਹੈ, ਮੈंने ਜਿਹੜੇ ਰਿਜ਼ਲਟ ਦੇ ਵਿੱਚ ਆਪਾਂ ਮਾਰਕਸ ਦੇਖੇ ਉਹ 53+ ਜਿਹੜੀ ਉਹਨਾਂ ਦੀ ਕੱਟ ਆਫ ਜਿਹੜੀ ਹੈ ਦਿਖਾਈ ਦੇ ਰਹੀ ਹੈ ਜਾਂਦੀ ਹੋਈ। ਤਾਂ ਕੱਟ ਆਫ ਦਾ ਮਤਲਬ ਇਹ ਹੈ ਕਿ ਜਿਨ੍ਹਾਂ ਦੇ 53 ਨੰਬਰ ਹੈਗੇ ਆ ਜਾਂ ਇਸ ਤੋਂ ਅਬਵ ਜਿਹੜੇ ਨੰਬਰ ਹੈ, ਜਾਂ ਜਿਨ੍ਹਾਂ ਦੇ ਜੋ ਗ੍ਰੈਜੂਏਸ਼ਨ ਵਗੈਰਾ ਮਿਲਾ ਕੇ ਨੰਬਰ ਜਿਹੜੇ ਆ 53+ ਬਣ ਜਾਂਦੇ ਆ, ਤਾਂ ਉਹਨਾਂ ਦੀ ਜਿਹੜੀ ਇੱਥੇ ਕੱਟ ਆਫ ਜਿਹੜੀ ਹੈ ਉਹ ਉਹਨਾਂ ਦੀ 53+ ਜਾ ਰਹੀ ਹੈ, ਅਤੇ ਉਹਨਾਂ ਨੂੰ ਜਿਹੜੇ ਮਿਲਣ ਦੇ ਚਾਂਸਿਸ ਬਣ ਰਹੇ ਆ। ਉਸ ਤੋਂ ਬਾਅਦ ਆਪਣੇ ਪਾਸ ਆਉਂਦੇ ਆ SC RNB। ਅਤੇ SC RNB ਕੈਟੇਗਰੀ 'ਚ ਜਿਹੜੇ ਆਉਂਦੇ ਆ ਉਹਨਾਂ ਦੀ ਜਿਹੜੀ ਟੋਟਲ ਪੋਸਟਾਂ ਹੈਗੀਆਂ ਨੇ ਉਹ ਹੈਗੇ ਨੇ 497 ਪੋਸਟਾਂ, ਅਤੇ ਉਹਨਾਂ ਦੀ ਕੱਟ ਆਫ ਜਿਹੜੀ ਮੈਨੂੰ ਇੱਥੇ ਜਾਂਦੀ ਹੋਈ ਦਿਖਾਈ ਦੇ ਰਹੀ ਹੈ ਉਹ ਹੈਗੀ 55+। ਤਾਂ 55+ ਜਿਹੜੀ ਹੈਗੀ ਉਹ SC RNB ਦੀ ਬਣ ਰਹੀ ਹੈ ਕੱਟ ਆਫ, ਐਂਡ SC MNB ਦੀ ਜਿਹੜੀ ਕੱਟ ਆਫ ਹੈਗੀ ਆ ਉਹ 53+ ਬਣ ਰਹੀ ਹੈ। ਬਾਕੀ ਜਦੋਂ ਵੀ ਮੈਰਿਟ ਲਿਸਟ ਆਏਗੀ ਉਸ ਅਕੋਰਡਿੰਗ ਜਿਹੜੀ ਆ ਉਹ ਆਪਾਂ ਚੀਜ਼ ਦੇਖਾਂਗੇ ਕਿ ਕਿਹੜੀ ਕੱਟ ਆਫ ਕਿੰਨੀ ਕੱਟ ਆਫ ਉਹਨਾਂ ਨੇ ਲਿੱਤੀ ਹੈ। ਕਈ ਵਾਰ ਉੱਪਰ ਨੀਚੇ ਵੀ ਹੋ ਸਕਦੀ ਹੈ ਬਿਕੋਜ਼ ਆਫ ਸਮ ਰੀਜ਼ਨਸ। ਤਾਂ ਫਿਲਹਾਲ ਜੋ ਮਾਰਕਸ ਦੇ ਅਕੋਰਡਿੰਗ ਆਪਾਂ ਨੂੰ ਦਿਖਾਈ ਦੇ ਰਹੀ ਹੈ ਐਕਸਪੈਕਟਡ ਕੱਟ ਆਫ ਉਹ ਇੰਨੀ ਦਿਖਾਈ ਦੇ ਰਹੀ ਹੈ। ਇਸ ਤੋਂ ਬਾਅਦ ਆਪਾਂ ਅਗਲੀ ਕੈਟੇਗਰੀਜ਼ ਦੀ ਗੱਲ ਕਰਦੇ ਹਾਂ। ਨੈਕਸਟ ਆਪਣੇ ਪਾਸ ਕੈਟੇਗਰੀ ਆਉਂਦੀ ਹੈ BC ਕੈਟੇਗਰੀ, ਜਿਸ ਦੇ ਵਿੱਚ ਟੋਟਲ ਪੋਸਟ ਜਿਹੜੀ ਹੈਗੀ ਉਹ 170 ਪੋਸਟ ਹੈਗੀਆਂ ਨੇ, ਅਤੇ ਇਹਨਾਂ ਦੀ ਕੱਟ ਆਫ ਜਿਹੜੀ ਹੈਗੀ ਉਹ 60 ਐਂਡ ਅਬਵ ਜਾਂਦੀ ਹੋਈ ਜਿਹੜੀ ਦਿਖਾਈ ਦੇ ਰਹੀ ਹੈ। 60 ਤੋਂ ਉੱਤੇ ਜਿਨ੍ਹਾਂ ਦੇ ਮਾਰਕਸ ਹੈਗੇ ਆ 60 ਤੱਕ ਜਿਹੜੀ ਕੱਟ ਆਫ ਜਾਣ ਦੀ ਉਮੀਦ ਹੈਗੀ ਹੈ ਇੱਥੇ। ਕਿਉਂਕਿ ਜਿਨ ਮੈਂ ਫਿਰ ਕਹਾਂ ਜਿਵੇਂ 57 58 ਕੁਛ ਬੱਚਿਆਂ ਦੇ ਜਿਹੜੇ ਮਾਰਕਸ ਹੁੰਦੇ ਨੇ ਉਹਨਾਂ ਦੇ ਅਗਰ ਗ੍ਰੈਜੂਏਸ਼ਨ ਦੇ ਮਾਰਕਸ ਪਲੱਸ ਹੋ ਕੇ 60 ਅਬਵ ਮਾਰਕਸ ਉਹਨਾਂ ਦੇ ਬਣ ਜਾਂਦੇ ਆ, ਤਾਂ ਉਹਨਾਂ ਦੇ ਵੀ ਚਾਂਸਿਸ ਜਿਹੜੇ ਇੱਥੇ ਬਣ ਜਾਂਦੇ ਨੇਗੇ। ਤਾਂ ਮੈਂ ਫਿਲਹਾਲ ਇਹੀ ਕਹਾਂਗੀ ਕਿ ਕੱਟ ਆਫ ਜਿਹੜੀ ਮਾਰਕਸ ਦੇ ਅਕੋਰਡਿੰਗ ਜਾਂਦੀ ਦਿਖਾਈ ਦੇ ਰਹੀ ਹੈ ਉਹ 60 ਅਬਵ ਜਾਂਦੀ ਦਿਖਾਈ ਦੇ ਰਹੀ ਹੈ BC ਕੈਟੇਗਰੀ ਵਾਲਿਆਂ ਦੀ। ਉਸ ਤੋਂ ਬਾਅਦ ਆਉਂਦੇ ਆਪਣੇ ਪਾਸ ਹੈਂਡੀਕੈਪਸ। ਹੈਂਡੀਕੈਪ ਜਿਹੜੇ ਹੈਗੇ ਆ ਉਹਨਾਂ ਦੀ ਟੋਟਲ ਪੋਸਟ ਹੈਗੀ ਹੈ 25। ਤਾਂ 25 ਨੰਬਰ ਆਫ ਪੋਸਟ ਹੈਗੀਆਂ ਹੈਂਡੀਕੈਪਸ ਦੇ। ਤਾਂ ਚਾਂਸਿਸ ਹੈਗੇ ਆ ਕਿ ਉਹਨਾਂ ਦੀ ਜਿਹੜੀ ਕੱਟ ਆਫ ਦੇ ਵਿੱਚ ਜਿਹੜੇ ਬੱਚੇ ਹੈਗੇ ਮਤਲਬ ਜਿੰਨੇ ਵੀ ਕੈਂਡੀਡੇਟਸ ਹੈਂਡੀਕੈਪ ਦੀ ਕੈਟੇਗਰੀ ਦੇ ਵਿੱਚ ਆਉਂਦੇ ਆ, ਉਮੀਦ ਹੈ ਕਿ ਉਹਨਾਂ ਸਾਰਿਆਂ ਨੂੰ ਜਿਹੜੀ ਹੈਗੀ ਹੈ 95% ਉਮੀਦ ਤਾਂ ਬਣ ਰਹੀ ਹੈ ਕਿ ਉਹਨਾਂ ਨੂੰ ਸਾਰਿਆਂ ਨੂੰ ਹੀ ਉੱਥੇ ਜੋਬ ਮਿਲਣ ਦੇ ਚਾਂਸਿਸ ਹੈਗੇ ਆ। ਬਾਕੀ ਜਿਹੜੀ ਰੀਅਲ ਮੈਰਿਟ ਲਿਸਟ ਹੈਗੀ ਉਸ ਤੋਂ ਹੀ ਆਪਾਂ ਨੂੰ ਜਿਹੜੀ ਓਫੀਸ਼ੀਅਲ ਮੈਰਿਟ ਲਿਸਟ ਹੈ ਉਸ ਤੋਂ ਹੀ ਆਪਾਂ ਨੂੰ ਸਾਰੀ ਗੱਲ ਕਲੀਅਰ ਹੋ ਸਕਦੀ ਹੈ। ਪਰ ਚਾਂਸਿਸ ਦੀ ਗੱਲ ਆਪਾਂ ਕਰ ਰਹੇ ਹਾਂ ਕਿਉਂਕਿ ਨੰਬਰ ਆਫ ਪੋਸਟ ਜਿਹੜੀ 25 ਪੋਸਟ ਹੈ, ਤਾਂ ਉਮੀਦ ਹੈ ਕਿ ਸਾਰਿਆਂ ਨੂੰ ਮਿਲਣ ਦੀ ਇੱਥੇ ਉਮੀਦ ਹੈਗੀ ਹੈ, ਜਾਂ ਆਪਾਂ ਕਹਿ ਸਕਦੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਨੂੰ ਮਿਲਣ ਦੀ ਇੱਥੇ ਉਮੀਦ ਹੈਗੀ ਹੈ। ਉਸ ਤੋਂ ਬਾਅਦ ਆਪਣੇ ਪਾਸ ਆਉਂਦਾ EWS ਇਕਨੋਮਿਕਲੀ ਵੀਕਰ ਸੈਕਸ਼ਨ ਦੀ ਕੈਟੇਗਰੀ ਹੈਗੀ ਹੈ। ਉਹਨਾਂ ਦੀ ਟੋਟਲ ਪੋਸਟ ਜਿਹੜੀ ਹੈਗੀ ਉਹ 170 ਟੋਟਲ ਪੋਸਟ ਹੈਗੀ ਹੈ ਇਕਨੋਮਿਕਲੀ ਵੀਕਰ ਸੈਕਸ਼ਨਸ ਦੀ, ਅਤੇ ਉਹਨਾਂ ਦੀ ਜਿਹੜੀ ਕੱਟ ਆਫ ਇੱਥੇ ਜਾਂਦੀ ਦਿਖਾਈ ਦੇ ਰਹੀ ਹੈ ਉਹ ਹੈਗੇ 68 ਐਂਡ ਅਬਵ। ਤਾਂ 68 ਮਾਰਕਸ ਜਿਨ੍ਹਾਂ ਦੇ ਤਾਂ ਉਸ ਤੋਂ ਉੱਤੇ ਮਾਰਕਸ ਹੈਗੇ ਆ ਉੱਥੇ ਉਹਨਾਂ ਦੀ ਜਿਹੜੀ ਚਾਂਸਿਸ ਬਣ ਰਹੇ ਹੈਗੇ ਪੋਸਟ ਲਈ। ਜਿਹਨਾਂ ਦੇ ਮੈਂ ਫਿਰ ਦੱਸ ਦੇਵਾਂ 1-2 ਨੰਬਰ ਘੱਟ ਹੁੰਦੇ ਆ, ਜਿਵੇਂ 65 ਹੈਗੇ ਆ ਜਾਂ 66 ਹੈ, ਤਾਂ ਉਹਨਾਂ ਦੇ ਅਗਰ ਮਾਰਕਸ ਗ੍ਰੈਜੂਏਸ਼ਨ ਜਾਂ ਕੁਛ ਹੋਰ ਮਾਰਕਸ ਜਿਵੇਂ ਐਕਸਪੀਰੀਅੰਸ ਵਗੈਰਾ ਦੇ ਮਾਰਕਸ ਜਿਹੜੇ ਐਡ ਹੋਣਗੇ, ਉਹ ਐਡ ਹੋਣ ਤੋਂ ਬਾਅਦ 68 ਅਬਵ ਅਗਰ ਉਹਨਾਂ ਦੇ ਜਾਂਦੇ ਆ ਮਾਰਕਸ, ਤਾਂ ਉਹਨਾਂ ਦੇ ਜਿਹੜੇ ਇੱਥੇ ਚਾਂਸਿਸ ਬਣ ਜਾਂਦੇ ਹੈਗੇ। ਅਤੇ ਕੱਟ ਆਫ ਇਹਨਾਂ ਦੀ ਜਿਹੜੀ ਜਾਂਦੀ ਹੋਈ ਆਪਾਂ ਨੂੰ ਐਕਸਪੈਕਟਡ ਹੈਗੀ ਆ ਉਹ ਹੈਗੀ ਹੈ 68+ ਮਾਰਕਸ ਦੀ।
ਤੇ ਇਹ ਸੀਗਾ ਜੀ ਕੈਟੇਗਰੀ ਵਾਈਜ਼ ਜਿਹੜੀ ਹੈਗੀ ਆ ਵੀ ਕਿਹੜੀ ਕੈਟੇਗਰੀ ਦੀ ਕਿੰਨੀ ਕੱਟ ਆਫ ਜਿਹੜੀ ਆ ਉਹ ਜਾਂਦੀ ਹੈ। ਬਾਕੀ ਸਿਕਿਉਰਿਟੀ ਤੇ ਜਿਹੜੇ ਬੱਚੇ ਬੁਲਾਏ ਜਾਂਦੇ ਆ ਤਾਂ ਉਹ ਇਹ ਨਹੀਂ ਹੈ ਕਿ ਜਿੰਨੀ ਕੱਟ ਆਫ ਜਾਏਗੀ ਬਿਲਕੁਲ ਉਨੇ ਹੀ ਬੱਚੇ ਸਿਕਿਉਰਿਟੀ ਤੇ ਬੁਲਾਏ ਜਾਂਦੇ ਆ। ਸਿਕਿਉਰਿਟੀ ਤੇ 4 ਗੁਣਾ 5 ਗੁਣਾ ਕਰਕੇ ਵੱਧ ਬੱਚੇ ਜਿਹੜੇ ਆ ਉਹ ਬੁਲਾਏ ਜਾਂਦੇ ਨੇਗੇ। ਫਿਰ ਸਿਕਿਉਰਿਟੀ ਤੇ ਜਾ ਕੇ ਜਿਹੜੇ ਹੈ ਚਾਂਸਿਸ ਕਈ ਵਾਰ ਬਣ ਜਾਂਦੇ ਆ ਪਿਛਲੇ ਬੱਚਿਆਂ ਦੇ ਵੀ ਕਿ ਉਹਨਾਂ ਨੂੰ ਜੋਬ ਮਿਲਣ ਦੇ ਚਾਂਸਿਸ ਬਣ ਜਾਂਦੇ ਆ। ਬਾਕੀ ਤੁਹਾਨੂੰ ਸਿਕਿਉਰਿਟੀ ਤੇ ਜਾ ਕੇ ਹੀ ਪਤਾ ਚੱਲੇਗਾ ਕਿ ਕਿਸ ਨੂੰ ਜੋਬ ਮਿਲ ਰਹੀ ਹੈ ਜਾਂ ਕਿੰਨੇ ਬੱਚੇ ਜਿਹੜੇ ਆ ਉਹ ਸਿਲੈਕਟ ਹੋ ਚੁੱਕੇ ਨੇਗੇ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸ ਦੇਵਾਂ ਇਹਦੇ ਵਿੱਚ ਇੱਕ ਹੋਰ ਨਵੀਂ ਜਾਣਕਾਰੀ ਕਿ ਆਪਣਾ ਦੀਆਂ ਜਿਹੜੀਆਂ ਇਹ ਪੋਸਟਾਂ ਨੇਗੀਆਂ ਉਹ ਹੈਗੀਆਂ ਨੇ 2364 ਪੋਸਟਾਂ। ਲੇਕਿਨ ਇਹਦੇ ਵਿੱਚ ਆਪਾਂ ਨੂੰ ਪਤਾ ਹੈ ਕਿ ਜਿਹੜੀਆਂ ਬੈਕਲੌਗ ਦੀਆਂ ਪੋਸਟਾਂ ਹੈਗੀਆਂ ਨੇ, ਬੈਕਲੌਗ ਦੀਆਂ ਪੋਸਟਾਂ ਇਹਦੇ ਵਿੱਚ 664 ਪੋਸਟਾਂ ਐਡ ਕੀਤੀਆਂ ਗਈਆਂ ਨੇ। ਇਹਦਾ ਮਤਲਬ ਇਹ ਹੈ ਕਿ ਜਿਨ੍ਹਾਂ ਦੇ ਮਾਰਕਸ ਪਹਿਲਾਂ ਜਿਹੜੇ ਹੈਗੇ ਨੇ ਉਹ ਜਿਹੜੀ ਆਂਸਰ ਕੀ ਸੀ ਉਹਦੇ ਅਕੋਰਡਿੰਗ ਜਿਹੜੇ ਗਲਤ ਸੀਗੇ, ਲੇਕਿਨ ਬਾਅਦ ਵਿੱਚ ਕੇਸ ਜਿਹੜਾ ਹੈਗਾ ਦਰਜ ਕੀਤਾ ਤਾਂ ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਮਾਰਕਸ ਹੈਗੇ ਆ ਉਹ ਵੱਧ ਗਏ ਅਤੇ ਇਸ ਲਈ ਉਹਨਾਂ ਨੂੰ ਜਿਹੜੇ ਪੋਸਟ ਹੈਗੀ ਹੈ ਉਹ ਇਹਦੇ ਵਿੱਚ ਉਹਨਾਂ ਦੀ ਪੋਸਟਾਂ ਨੰਬਰ ਆਫ ਪੋਸਟ ਹੈ ਜਿਹੜੀਆਂ ਉਹ ਵੀ ਰਾਖਵੀਆਂ ਕੀਤੀਆਂ ਗਈਆਂ। ਤਾਂ 664 ਜਿਹੜੀਆਂ ਨੇ ਉਹ ਬੈਕਲੌਗ ਦੀਆਂ ਪੋਸਟਾਂ ਨੇ, ਮਤਲਬ ਉਹਨਾਂ ਬੱਚਿਆਂ ਨੂੰ ਇੱਥੇ ਜੋਬ ਦਿੱਤੀ ਜਾਊਗੀ। ਤਾਂ ਮਤਲਬ ਜਿਨ੍ਹਾਂ ਨੇ ਫਰੈਸ਼ਰ ਬੱਚੇ ਹੈਗੇ ਜਿਹੜੇ ਆਪਾਂ ਕਹਿ ਸਕਦੇ ਹਾਂ ਵੀ ਜਿਨ੍ਹਾਂ ਦੇ ਬੈਕਲੌਗ ਵਾਲੇ ਬੱਚੇ ਨਹੀਂ ਹੈਗੇ ਉਹਨਾਂ ਲਈ ਫਿਰ ਆਪਾਂ 2364 ਦੇ ਵਿੱਚੋਂ 664 ਪੋਸਟਾਂ ਨਿਕਾਲ ਕੇ ਚੱਲੀਏ। ਅਤੇ ਪਲੱਸ ਇਹਦੇ ਵਿੱਚ ਇੱਕ ਹੋਰ ਇਸ ਕੈਟੇਗਰੀ ਵਾਲੇ ਬੱਚੇ ਆ ਜਿਨ੍ਹਾਂ ਦੀ ਓਵਰ ਏਜ ਹੋ ਚੁੱਕੀ ਸੀਗੀ, ਇਹਨਾਂ ਪੋਸਟਾਂ ਨੂੰ ਭਰਨ ਤੱਕ ਓਵਰ ਏਜ ਹੋ ਚੁੱਕੀ ਸੀਗੀ, ਉਹਨਾਂ ਨੂੰ ਵੀ ਸਰਕਾਰ ਨੇ ਜਿਹੜਾ ਇੱਕ ਬੈਨੀਫਿਟ ਦਿੱਤਾ ਸੀਗਾ ਕਿ ਉਹਨਾਂ ਲਈ ਵੀ ਰਿਜ਼ਰਵੇਸ਼ਨ ਇੱਥੇ ਕੁਛ ਪੋਸਟਾਂ ਦੀ ਰੱਖੀ ਸੀਗੀ ਕਿ ਉਹਨਾਂ ਨੂੰ ਇੰਨਾ ਹੀ 2364 ਪੋਸਟਾਂ ਦੇ ਵਿੱਚ ਉਹਨਾਂ ਨੂੰ ਜਿਹੜਾ ਸੈੱਟ ਕੀਤਾ ਜਾਊਗਾ। ਅਤੇ ਉਹ ਜਿਹੜੇ ਬੱਚੇ ਹੈਗੇ ਆ ਉਹ ਨੀਅਰ ਅਬਾਊਟ 200 ਕੁਛ ਅਪਰੋਕਸ ਬੱਚੇ ਹੈਗੇ ਆ। ਤਾਂ ਆਪਾਂ 2364 ਦੇ ਵਿੱਚ ਅਗਰ 664 ਬੈਕਲੌਗ ਦੇ ਬੱਚੇ ਅਤੇ 200 ਜਿਹੜੇ ਹੈਗੇ ਆ ਨੀਅਰ ਅਬਾਊਟ ਆਪਾਂ ਉਹ ਬੱਚੇ ਨਿਕਾਲ ਕੇ ਚੱਲੀਏ ਤਾਂ ਕਰੀਬ 1500 ਪੋਸਟਾਂ ਜਿਹੜੀਆਂ ਹੈਗੀਆਂ ਨੇ ਉਹ ਦੂਜੇ ਬੱਚਿਆਂ ਵਾਸਤੇ ਬਣਦੀਆਂ ਨੇ ਇੱਥੇ। ਅਤੇ ਮੈਂ ਜਾਣਕਾਰੀ ਇਸ ਲਈ ਦਿੱਤੀ ਹੈ ਕਿ 2364 ਪੋਸਟਾਂ ਦੇ ਵਿੱਚੋਂ 664 ਤਾਂ ਦੇਖੋ ਬੈਕਲੌਗ ਦੀ ਬਣ ਜਾਂਦੀਆਂ ਨੇ, 200 ਜਿਹੜੇ ਓਵਰ ਏਜ ਵਾਲੇ ਬੱਚੇ ਉਹਨਾਂ ਨੂੰ ਜਿਹੜੇ ਬੈਨੀਫਿਟ ਦਿੱਤੀ ਹੈਗੇ ਆ ਉਹਨਾਂ ਦੇ ਬੱਚਿਆਂ ਦੇ ਲਈ ਪੋਸਟਾਂ ਬਣ ਜਾਣਗੀਆਂ। ਤਾਂ ਜਿੰਨੇ ਵੀ ਕੈਂਡੀਡੇਟਸ ਬਾਕੀ ਰਹਿ ਗਏ ਨੇ ਉਹਨਾਂ ਲਈ ਜਿਹੜੀ ਪੋਸਟਾਂ ਨੇ ਉਹ ਤੁਸੀਂ 1500 ਹੀ ਪੋਸਟਾਂ ਜਿਹੜੀਆਂ ਇੱਥੇ ਮੰਨ ਕੇ ਚੱਲੋ। ਇਹ ਸੀਗੀ ਜੀ ਵੀਡੀਓ ਕੱਟ ਆਫ ਤੇ ਐਕਸਪੈਕਟਡ ਕੱਟ ਆਫ ਤੇ। ਬਾਕੀ ਜਿਹੜੀ ਓਫੀਸ਼ੀਅਲ ਕੱਟ ਆਫ ਦੀ ਯਾਨੀ ਕਿ ਓਫੀਸ਼ੀਅਲ ਮੈਰਿਟ ਲਿਸਟ ਆਊਗੀ, ਬਾਕੀ ਸਾਰੀ ਚੀਜ਼ਾਂ ਆਪਾਂ ਨੂੰ ਉਸ ਤੋਂ ਕਲੀਅਰ ਹੋਣਗੀਆਂ। ਅਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਪਲੀਜ਼ ਇਸ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਇਸੇ ਤਰ੍ਹਾਂ ਲੇਟੈਸਟ ਇਨਫੋਰਮੇਸ਼ਨ ਜਾਣਨ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਥੈਂਕ ਯੂ।